नानक नाम चढ़दी कला तेरे पाने सरबत दा भला नानक नाम चढ़दी कला तेरे पाने सरबत दा भला सत श्री अकाल जी बहुत वधिया जानकारी दिती आ बड़ा ही चंगा लगा बहुत बहुत मेहरबानी इह तुहाडे नोट्स वी लैणा सी तुलसी दे बारे तुलसी दे बारे मेरे दंद झड़ गए शौक शौक दे विच ना दो साल चबाउंदे रहे अच्छा मुड़ के जिले दंद झड़ गए ते फिर दरबारे खालसा दा परिवार जिस तरह वध रहा तलवाड़ा एरिया दून वैली नाल मिलदा उस वेले इत्थे अंग्रेज साइंटिस्ट उन्हां ने यह सारिया इंट्रोडक्शन कीतियां होईयां इस एरिया दे विच ओहदे विच स्वाज नाम भी आ ते साडे स्वाज दे विच लोग काफी कुछ प्रोसैस करदे आ कोई भी चीज मेथी आ तुलसी आ ਜਿਹੜੀ ਚੀਜ਼ ਸਕਾਉਣੀ ਛਾਵੇਂ ਸਕਾਉਣੀ ਠੀਕ ਹੈ ਠੀਕ ਹੈ ਇੱਕ ਰਾਈਟ ਸਰ ਮੈਂ ਨਾ ਸਕਾ ਰਿਹਾ ਸੀਗਾ ਤੇ ਰਾਤ ਨੂੰ ਇਕੱਠੇ ਕਰਕੇ ਰੱਖ ਤੇ ਤੇ ਉਹ ਨਾ ਮਤਲਬ ਹੀਟ ਹੋ ਗਏ ਨਹੀਂ ਉਹ ਇਦਾਂ ਨਹੀਂ ਕਰਨੇ ਇਹ ਜਿੱਦਾਂ ਤੁਸੀਂ ਤੋੜਨੇ ਆ ਨਾ ਜਿੱਦਾਂ ਹੁਣ ਕੱਲ ਹੀ ਮੈਂ ਪੱਤੇ ਤੋੜ ਕੇ ਲਿਆਂਦੇ ਖੇਤੋਂ ਹਾਂਜੀ ਉਹ ਦੇਖਿਆ ਵੀ ਸ਼ਾਮਾਂ ਨੂੰ ਉਹ ਪੱਤੇ ਡੰਡੀਆਂ ਦੇ ਨਾਲੋਂ ਲਹਿ ਚੁੱਕੇ ਸੀ ਵੀ ਇੰਨੀ ਗਰਮੀ ਕਰਕੇ ਫਿਰ ਉਹਨਾਂ ਨੂੰ ਖਿਲਾਰਿਆ ਉਧਰੋਂ ਨੇਰੀ ਆ ਗਈ ਫਿਰ ਉਹਨਾਂ ਨੂੰ ਬੰਨਣਾ ਪਿਆ ਅੰਦਰ ਕਮਰੇ ਚ ਰੱਖ ਲੋ ਤੁਸੀਂ ਪਹਿਲੇ ਦਿਨ ਜਦੋਂ ਆਪਾਂ ਖਾਵਾਂਗੇ ਨਾ ਇਦਾਂ ਤੇ ਉਹ ਡੰਡੀਆਂ ਦੇ ਨਾਲੋਂ ਅਗਲੇ ਦਿਨ ਪੱਤੇ ਝੜ ਜਾਂਦੇ ਆ ਝੜ ਗਏ ਹਾਂਜੀ ਸਾਰੇ ਹਾਂ ਫਿਰ ਉਹਨਾਂ ਨੂੰ ਪਤਲੇ ਪਤਲੇ ਜਿਵੇਂ ਤੁਸੀਂ ਵਿਛਾਏ ਆ ਇਦਾਂ ਠੀਕ ਆ ਇਹਨਾਂ ਦਿਨਾਂ ਦੇ ਵਿੱਚ ਪੂਰੇ ਪੰਜਾਂ ਦਿਨਾਂ ਦੇ ਵਿੱਚ ਪੱਤੇ ਬਿਲਕੁਲ ਸੁੱਕ ਜਾਂਦੇ ਆ ਤੇ ਠੀਕ ਬਰਸਾਤਾਂ ਦੇ ਦਿਨਾਂ ਦੇ ਵਿੱਚ ਕੋਈ 10 ਦਿਨ ਲੱਗਦੇ ਆ ਸਰਦੀਆਂ ਚ ਨਵੰਬਰ ਦਸੰਬਰ ਚ ਉਦੋਂ 15-15-20-20 ਦਿਨ ਵੀ ਲੱਗ ਜਾਂਦੇ ਆ ਇਹਨੂੰ ਸੁਕਾਉਣਾ ਜਿੰਨੀ ਮਰਜ਼ੀ ਤੁਸੀਂ ਸੁਕਾ ਕੇ ਪੱਤੇ ਰੱਖ ਲਓ ਪੈਕਿੰਗ ਕਰਕੇ ਤੇ ਇਹਦਾ ਪਾਊਡਰ ਜਿਹੜਾ ਬਣਾਉਣਾ ਨਾ ਉਹ ਕੋਈ 15-20 ਦਿਨ ਜਿਹੜਾ ਤੁਹਾਡੇ ਪਰਿਵਾਰ ਦੇ ਮੁਤਾਬਕ ਚੱਲੇ ਵੱਧ ਤੋਂ ਵੱਧ ਮਹੀਨਾ ਉਸ ਤੋਂ ਬਾਅਦ ਫਿਰ ਨਵਾਂ ਪਾਊਡਰ ਬਣਾ ਸਾਰਾ ਇਕੱਠਾ ਨਹੀਂ ਬਣਾਉਣਾ ਹਾਂ ਇਕੱਠਾ ਨਹੀਂ ਬਣਾਉਣਾ ਕਿਉਂਕਿ ਉਹਦੇ 'ਚ ਬਰਸਾਤਾਂ ਦੇ ਵਿੱਚ ਕੋਈ ਚੱਲ ਜਾਂਦੇ ਆ ਕੀੜੇ ਮਕੌੜੇ ਕੋਈ ਜਿੱਦਾਂ ਢੋਰਾ ਹੋਇਆ असर हुंदा जदों आपां चबाउणे आ दंदां दे मरकरी मतलब के पत्ता जिहड़ा हैगा आपां सुट देणा गा ओहदा जिहड़ा रस कढ के आपां कह लईए हां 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 ओहदा रस रस ही ना हांजी ठीक थैंक यू हांजी अमरजीत सिंह जी आस्ट्रेलिया तों
डॉक्टर साहब एक पिंड इतने शिनीवाल पिंड है मेरा बरनाले जिले च पैंदा असि आमले के बूटे लिया के लाए थे नर्सरी चो दो बूटे लाए थे ग्राफ्टड बूटे लेने कई किस्म ने देसी भी लाना पैंदा वैसे कोशिश करनी चाहिए भी देसी औला ही लगे ओदा कोई मसला नहीं भावे एक बूटा भी लग गया तां वी फल लगेगा फिर भी ए 7 साल वेट करनी पैंदी जिहड़ा देसी बूटा जिहड़ा आपां लाउणे आ किसी भी किस्म का अमरूद वर्गे बूटे तो दूजे साल ही फल जांदे देसी वाला कोई 6-7 साल लगेगा उन्हां नूं लगे रहण दिओ तुसीं फल लगना लगना उन्हां नूं ठीक जे एक देसी बूटा जरूर नाल ला दो ठीक है जंगलात महकमे मिल जाएगा जी हाँ जी हाँ जी हाँ हाँ मिल जाएगा उन्हां नूं ठीक है डॉक्टर साहब धन्यवाद जी हाँ जी हाँ जी मैं सवाल लैन तो अगला एक पहला बेनती कर दें भी अपने कल नू जो श्याम सुंदर दीपती जी आ रहे हैं डॉक्टर जो कि अपने बच्चे आ उन्हां बारे जिहड़ा हैगा उन्हां नू असीं पालन पोषण किवें करना नौजवान जिहड़े बच्चे आ उन्हां दा ध्यान किवें रखना गा उहदे बारे उन्हां दा सैकंड सैशन होगा तो परसों नू जिहड़ा सोमवार नू डॉक्टर अमर सिंह जी याद तो मंगलवार नू जिहड़े वारे गवां दी अज भी गल चली सीगी ते गाइयां तो असीं किवें जिहड़ियां देसी कसमियां गाइयां किवें उन्हां तों वध दुध लै सकदे आ होर उहदे बारे पूरी पूरी जानकारी जी जगदेव सिंह जी समरा वो मंगलवार को आ रहे हैं सो सारे ने अपने होर दोस्तों मित्रों वध तो वध इस प्रोग्राम से शामिल करना ये मैं तुहानूं तां ही पहला फिर ध्यान च निकल जाती है गल लिया ध्यान च हम दिलबाग सिंह जी हाँ जी डॉक्टर साहब जी नमस्कार जी हाँ जी नमस्कार जी डॉक्टर साहब एक तो क्वेश्चन का मैं उत्तर मिल गया जो मरकरी वाला जी जी नहीं चुभने जी दूसरा सर एक मरुए का बूटा होंदा जी ओहदे भी कोई फायदे है जी हो सकता होने पर मेरा ख्याल नहीं इन्ने नहीं होने वो चलो बोटैनिकल बूटा तो है आम पार्कां दे विच लगा होंदा आ पर हल्दी घड़ी मेरी नहीं जानकारी दे विच तुसीं नेट चो कढ सकदे हो ठीक है जेगा तां इन सर नेट ते की मतलब इहदा नाम की है इहदा बोटैनिकल नेम ये मरवे दा हाँ जी हाँ जी ये मैनूं नहीं जे पूरा नहीं पता क्योंकि मेरा तां इन्ना नहीं जिहड़े हर्बल बूटे आ ना मेरा ख्याल इन्हां दे विच नहीं आउंदा हो सकदा कोई गुण होवे उहदा क्योंकि हर बूटियां दा गुण हुंदा आ ते फिर भी कोशिश करो तुसीं जदों आपां गूगल च तुसीं भरोगे ते जदों मरवा भी भरोगे ते तां वी लागे बन्ने लभ जांदा कोई ना कोई इंग्लिश नेम जां बोटैनिकल नेम तुहानूं पता लग जांदा सर इक दूसरा जिहड़ी आपां चटनी वगैरह करनी जिवें मन लो वी तुलसी दी सुहंजने दे पत्ते कोई होर पत्ते जिहड़े भी अपने घर दे विच चुलाई दे पत्ते आ जिहड़े भी सानूं ऐ लगदा है भी इह पौष्टिक ने तुलसी तों बिना ठीक है धन्नवाद इह चटनी इहनां दी बनाउणी चाहीदी आ वध तों वध ठीक है हाँ जी इंद्रपाल सिंह जी तुम अनम्यूट नहीं हो रहे कि मैं कर रहा सी हाँ जी चलो गुरमुख सिंह जी मैं लगता इंद्रपाल जी मैं कर रहा सी डॉक्टर हाँ जी हाँ जी बोलो जी अनम्यूट अच्छा हो गया हाँ जी हाँ जी सर सत श्री अकाल जी हाँ जी सत श्री अकाल जी सर जी मैं ना सहंजणा दियां फलियां ले आंदियां सी तोड़ के ते काफी मैं बीज इकट्ठा कीता कुछ लिफाफा भरो लिफाफे दे थले शेक जरूर करने आद तो हेठां शेक करने जो आप थले क्यारी पानी लाने ताकि सारे लिफाफे च पानी लग जाए मिट्टी च कई बार उपरों पानी आप लाने तो वाधू पानी निकल जाए तो जो तुम लिफाफे मिट्टी भर ली तो सिर्फ इन अद्धा इंची जमीन च डूंगा लाना ज्यादा डूंगा नहीं लाना ठीक है सर ये भी नहीं ध्यान करना कई लोग कहते भी इन टेढ़ा लाना या सीधा लाना बस ला दो 100% इसकी जर्मीनेशन आ जे असी भी मंगवाए आ पीकेएम 1 नवी किस्म
ਉਹਨੂੰ ਫਲੀ ਮਿੱਠੀ ਲੱਗਦੀ ਆ, ਇਹਦੀ ਫਲੀ ਜਿਹੜੀ ਆ ਕੌੜੀ ਆ। ਇਸ ਇਹਦੇ ਇਸ ਬੂਟੇ ਦੇਸੀ ਦੇ ਫਲੀ ਦਾ ਚਾਰ ਤਾਂ ਪੈ ਜਾਂਦਾ, ਪੱਤੇ ਬਹੁਤ ਹੀ ਵਧੀਆ ਨੇ ਇਹਨਾਂ। ਅੱਜ ਜਿਹੜੇ ਹੁਣ ਮਹੀਨੇ ਦੇ ਵਿੱਚ ਹੁਣ ਜਿਹੜੇ ਇਹ ਬੂਟਾ ਜਿਹੜਾ ਬੀਜ ਤੁਸੀਂ ਦਿਖਾ ਰਹੇ, ਇਹਦੇ ਬੂਟੇ ਜਿਹੜੇ ਦੇਸੀ ਨੇ, ਇਹ ਬਹੁਤ ਐ ਵਧੀਆ ਇਹਨਾਂ ਦੇ ਪੱਤੇ ਵਧੀਆ ਵਾਧਾ ਹੋ ਰਿਹਾ। ਜਿਹੜੇ ਨਵੀਂ ਕਿਸਮ ਆ ਉਹ ਜੂਨ ਦੇ ਮਹੀਨੇ ਚ ਨੀ ਗਏ ਜੀ ਠੀਕ, ਉਸ ਤੋਂ ਅਗਲੇ ਮਹੀਨੇ ਚ ਉਹਨਾਂ ਦਾ ਵਾਧਾ ਹੋਣਾ ਥੋੜਾ ਜਿਹਾ। ਤੇ ਇਹ ਦੋਨੋਂ ਕਿਸਮਾਂ ਹੀ ਬਰਾਬਰ ਲਾਉਣੇ ਚਾਹੀਦੀਆਂ ਆਪਾਂ ਨੂੰ, ਖੁਰਾਕੀ ਤੱਤ ਦੋਨਾਂ ਦੇ ਸੇਮ ਆ। ਜਿਹੜੀ ਨਵੀਂ ਕਿਸਮ ਆ ਉਹਦਾ ਫਾਇਦਾ ਇਹ ਵੀ ਉਹਦੀ ਫਲੀ ਦੀ ਸਬਜ਼ੀ ਵੀ ਬਣ ਸਕਦੀ, ਇਹਦੀ ਫਲੀ ਦੀ ਸਬਜ਼ੀ ਬਣਨੀ। ਡਾਕਟਰ ਜਸਵਿੰਦਰ ਸਿੰਘ ਜੀ ਜੀਤਵਾਲ ਗੱਲ ਕਰੋ, ਆਪ ਜੀ ਗੱਲ ਕਰ ਸਕਦੇ ਹੋ। ਉਹਨਾਂ ਨੇ ਅਨਮਿਊਟ ਕਰ ਲਿਆ ਫਿਰ ਆਪਣੇ ਆਪ ਨੂੰ। ਹਾਂਜੀ ਸੁਖਦੀਪ ਸਿੰਘ ਜੀ, ਹਾਂਜੀ ਹੈਲੋ, ਕਰੋ ਜੀ ਗੱਲ ਸੁਖਦੀਪ ਸਿੰਘ ਜੀ। ਸਤਿ ਸ੍ਰੀ ਅਕਾਲ ਜੀ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ, ਠੀਕ ਠਾਕ ਹੋ? ਹਾਂਜੀ ਹਾਂਜੀ ਵਧੀਆ ਜੀ ਵਧੀਆ। ਮੈਂ ਇੱਕ ਜਾਣਕਾਰੀ ਇਹ ਲੈਣੀ ਚਾਹੁੰਦਾ ਸੀ ਵੀ ਇਹ ਜਿਹੜੇ ਆਪਾਂ PKM1 ਤੇ ਦੇਸੀ ਦੀ ਗੱਲ ਕੀਤੀ ਆ ਜਿਹੜੇ ਕੌੜੇ ਹੁੰਦੇ ਆ, ਇਹਨਾਂ ਕੀ ਖੁਰਾਕੀ ਗੁਣਾਂ ਦਾ ਵੀ ਕੋਈ ਫਰਕ ਆ ਜਾਂ ਇੱਕੋ ਜਿਹੇ ਗਿਣੇ ਜਾ ਸਕਦੇ ਇਹਨਾਂ ਦੇ ਦੋਵਾਂ ਦੇ ਸੁਹਾਜਣੇ ਦੇ ਖੁਰਾਕੀ ਗੁਣ? ਇਹ ਨਹੀਂ, ਡਾਕਟਰ ਖੁਰਾਣਾ ਨੇ PAU ਉਹਨਾਂ ਤੋਂ ਮੈਂ 4 ਸਾਲ ਹੋਏ ਪੁੱਛਿਆ ਸੀ, ਉਹ ਕਹਿੰਦੇ ਸੀ ਵੀ ਖੁਰਾਕੀ ਤੱਤ ਦੋਨਾਂ ਦੇ ਸੇਮ ਆ। ਅੱਛਾ ਜੀ, ਪਰ ਅਜੇ ਤੱਕ PAU ਵੱਲੋਂ ਜਾਂ ਕਿਸੇ ਸਰਕਾਰੀ ਅਦਾਰੇ ਵੱਲੋਂ ਨਹੀਂ ਦੱਸਿਆ ਗਿਆ। ਹੋ ਸਕਦਾ ਵੀ ਠੀਕ ਹੀ ਹੋਣਗੇ, ਰਿਸਪੌਂਸ ਆ ਰਿਹਾ ਦੋਨਾਂ ਦਾ ਹੀ ਵਧੀਆ। ਬੂਟੇ ਉਹ PKM1 ਦੇ ਡਾਕਟਰ ਖੁਰਾਣਾ ਤੋਂ ਹੀ ਲਏ ਆ ਤੇ ਅੱਗੇ ਅਸੀਂ, ਮੈਂ ਦਰਸ਼ਕਾਂ ਦੀ ਜਾਣਕਾਰੀ ਦੱਸ ਰਿਹਾ, ਕਪੂਰਥਲੇ ਨਰਸੀ ਦੇ ਵਿੱਚ PKM ਦੇ ਬੂਟੇ ਬਹੁਤ ਪਏ ਆ ਤੇ ਲੈ ਸਕਦੇ ਆ ਉੱਥੋਂ। ਅੱਛਾ ਅੱਛਾ, ਤੇ ਡਾਕਟਰ ਸਾਹਿਬ ਮੇਰਾ ਵੀ ਸਵਾਲ ਤੁਹਾਨੂੰ ਆ ਵੀ ਕੁਲਵਿੰਦਰ ਨੇ ਪਟਿਆਲੇ ਨਾਭੇ ਨਰਸਰੀ ਵਾਸਤੇ ਮੈਨੂੰ ਕਹਿਤਾ ਵੀ 2 ਕਿਲੋ ਬੀਜ ਮੈਂ ਉਹਦੇ ਪਹੁੰਚਾ ਦੇਣਾ ਕੋਈ 7-10 ਦਿਨ ਤੱਕ, ਜਦੋਂ ਮੈਂ ਸਰਹੰਦ ਜਾਂ ਚੰਡੀਗੜ੍ਹ ਗਿਆ। ਠੀਕ ਹੈ, ਤੁਸੀਂ ਹੁਸ਼ਿਆਰਪੁਰ ਜੇ ਤੇ ਤੁਹਾਡੇ ਕੋਲ ਪੂਰਾ ਮੀਡੀਆ ਰਾਹੀਂ ਵੀ ਤੁਸੀਂ ਦੱਸ ਸਕਦੇ ਤੇ ਆਰਡਰ ਕਰੋ ਥੋੜਾ ਜਿਹਾ ਸਾਰੇ ਜ਼ਿਲ੍ਹਿਆਂ ਦੇ ਜਿੰਨੇ ਤੁਹਾਡੇ ਸੱਜਣ ਮਿੱਤਰ ਨੇ, 100-100 ਦਾ ਟੀਚਾ ਲਾ ਦਿਓ ਤੁਸੀਂ। ਮੈਂ ਕਿ ਮੈਨੂੰ ਹਰ HDO ਹਰ ਅਫਸਰ ਜਿਹੜਾ ਵੀ ਜਿਹੜੇ ਜਿਹੜੇ ਰੈਂਕ ਤੇ ਹੈਗਾ, ਭਾਵੇਂ ਕੋਈ ਸਰਕਾਰੀ ਤੌਰ ਤੇ ਹੈ ਜਾਂ ਨਹੀਂ, ਵੈਸੇ ਤਾਂ ਹੁਣ ਡਾਇਰੈਕਟਰ ਹਾਰਟੀਕਲਚਰ ਉਹਨਾਂ ਨੇ ਹੁਸ਼ਿਆਰਪੁਰ ਵਾਲਿਆਂ ਨੂੰ ਤਾਂ ਕਿਹਾ ਹੀ ਕਿਹਾ ਆ, ਪਤਾ ਨੀ ਹੋ ਸਕਦਾ ਤੁਹਾਡੇ ਵੀ ਕਿਹਾ ਜਾਂ ਨਹੀਂ ਕਿਹਾ। ਤੇ ਇਹਨੂੰ ਵੇਖੋ ਤੁਸੀਂ, ਜਿੱਥੇ ਆਪਾਂ ਫਲਦਾਰ ਬੂਟੇ ਤਿਆਰ ਕਰ ਰਹੇ ਹਾਂ ਉੱਥੇ ਇਹ ਮੈਡੀਸੀਨਲ ਦੀ ਮਹੱਤਤਾ ਤੇ ਮੈਡੀਸੀਨਲ ਚੋਂ ਵੀ ਜਾਂ ਨਿਊਟ੍ਰੀਸ਼ਨਲ ਚੋਂ ਗਾਂ ਅੱਗੇ ਸਭ ਤੋਂ ਟੌਪ ਤੇ ਸੁਹੰਜਣਾ। ਬਿਲਕੁਲ ਜੀ ਬਿਲਕੁਲ, ਆਪਾਂ ਇਹਨੂੰ ਪੂਰਾ ਕਰ ਰਹੇ ਹਾਂ ਪਰ ਤੇ ਜਿਹੜਾ ਮਿੱਤਰਾਂ ਨੂੰ ਵੀ ਜਿੱਥੇ ਵੀ ਕਰ ਰਹੇ ਜਦੋਂ ਗੁਜਰਾਤ ਵਾਲਾ ਜਿਹੜਾ ਮੈਂ ਫੋਨ ਨੰਬਰ ਦੱਸਿਆ ਤੇ ਉਹ ਬੰਦਾ ਕਹਿ ਰਿਹਾ ਸੀ 750 ਦਿਆਂਗੇ, ਤੇ ਮੈਂ ਕਿਹਾ ਵੀ ਬਾਬਾ ਹਰਨਾਮ ਸਿੰਘ ਨੇ ਵੀ ਬੁੱਕ ਕਰਵਾਇਆ ਆ ਤੇ ਉਹਨਾਂ ਨੇ ਸਾਨੂੰ ਦੱਸਿਆ, ਫਿਰ ਉਹ 650-650 ਤੱਕ ਜਾਂ ਉਸ ਤੋਂ ਵੀ ਘੱਟ ਵੀ ਦੇਣ ਨੂੰ ਤਿਆਰ ਸੀ। ਤੇ ਉਹਦੀ ਮੈਂ ਵੇਖਿਆ ਕੋਈ 70% ਡਾਕਟਰ ਸਾਹਿਬ ਜਰਮੀਨੇਸ਼ਨ ਹੈਗੀ ਆ। ਮੈਂ ਉਹ ਕੁਛ ਬੀਜ ਜਿਹੜੇ ਸੀ ਉਹ ਉਗਾ ਕੇ ਵੇਖ ਲਏ ਆ, ਪਹਿਲਾਂ ਹੀ ਉਹਨਾਂ ਨੂੰ ਪੋਟਲੀ ਚ ਬੰਨ ਕੇ ਤੇ ਗਿੱਲੇ ਕਰਕੇ ਤੇ ਉਹ ਫੁੱਟ ਪਏ, 100-70 ਬੀਜ ਜਿਹੜੇ ਉਹ ਫੁੱਟੇ ਆ। ਤੇ ਇੱਕ ਜਦੋਂ ਆਪਾਂ ਬੀਜ ਡਾਕਟਰ ਸਾਹਿਬ ਬੀਜਣਾ ਹੈ ਨਾ, ਜਿਹੜਾ ਦੱਖਣ ਚੋਂ ਆ ਰਿਹਾ ਬੀਜ ਉਹ ਨਵੀਂ ਕਿਸਮ ਦਾ PKM1 ਦਾ ਜਾਂ 2 ਦਾ, ਉਹਦੇ ਚ ਜਿਹੜੇ ਮਰੇ ਜੇ ਬੀਜ ਹੁੰਦੇ ਆ ਉਹ ਨੀ ਲਾਉਣੇ ਚਾਹੀਦੇ। ਪਹਿਲਾਂ ਉਹਦੀ ਛਾਂਟੀ ਕਰਨ ਸਾਰੇ ਜਦੋਂ ਲਾਉਣ ਵਾਲੇ ਨਰਸਰੀ ਜਿਹੜੇ ਬੰਦੇ ਲੇਬਰ ਕੰਮ ਕਰਦੇ ਉਹਨਾਂ ਨੂੰ ਦੱਸੋ ਵੀ ਜਿਹੜਾ ਵਧੀਆ ਹੈਲਦੀ ਬੀਜ ਆ ਉਹ ਪਹਿਲਾਂ ਲਾ ਦੋ ਲਿਫਾਫਿਆਂ ਚ, ਤੇ ਜਿਹੜੇ ਮਰੇ ਜੇ ਬੀਜ ਲੱਗਦੇ ਆ ਉਹਨਾਂ ਨੂੰ ਤੁਸੀਂ ਓਦਾਂ ਹੀ ਕਿਸੇ ਗਿੱਲੀ ਬੋਰੀ ਦੇ ਵਿੱਚ ਲਪੇਟ ਕੇ ਰੱਖ ਦੋ, ਤੇ ਜੇ ਉਹ ਜਰਮੀਨੇਟ ਕਰ ਗਏ ਤੇ ਲਿਫਾਫੇ ਚ ਆਪਾਂ ਲਾ ਦਾਂਗੇ ਤਾਂ ਕਿ ਲਿਫਾਫਾ ਖਾਲੀ ਨਾ ਕੋ ਰਵੇ, ਇਹ ਵੀ ਮੈਂ ਦੇਖਿਆ ਉਸ ਬੀਜ ਦੇ ਵਿੱਚ। ਜਰੂਰੀ ਓਹਦੇ ਬਾਰੇ ਥੋੜੀ ਜਿਹੀ ਜਾਣਕਾਰੀ ਦਿਓ ਤਾਂ ਕਿ ਫਲੀਆਂ ਵੱਧ ਤੋਂ ਵੱਧ। ਹਾਂ, ਜਿਹੜਾ ਆਪਣਾ ਦੇਸੀ ਬੀਜ ਹੁਣੇ ਵਿੱਚ ਕਿਸੇ ਨੇ ਦਿਖਾਇਆ ਸੀ ਨਾ, ਇਹਦੀ ਗਰੋਥ ਥੋੜੀ ਜਿਹੀ ਘੱਟ ਆ, ਫਿਰ ਵੀ ਇਹ ਬੂਟਾ ਜਦੋਂ ਦੇਸੀ 6 ਫੁੱਟ ਦਾ ਹੋ ਜੇ ਤੇ ਉਹਨੂੰ ਤੁਸੀਂ 4 ਫੁੱਟ ਤੋਂ ਕੱਟ ਦੋ ਜਾਂ 3 ਫੁੱਟ ਤੋਂ, ਫਿਰ ਜਦੋਂ 10 ਫੁੱਟ ਦਾ ਹੋ ਗਿਆ ਫਿਰ 5-6 ਫੁੱਟ ਤੋਂ ਕੱਟ ਦੋ।
ਉਹਦੇ ਨਾਲ ਫਿਰ ਇੱਕ ਤਾਂ ਮੁੱਢ ਤਗੜਾ ਹੋ ਜਾਂਦਾ ਤੇ ਨਾਲ ਪੂਰਾ ਬੂਟੇ ਦੀਆਂ ਸ਼ਾਖਾ ਬੂਟੇ ਦੀ ਸ਼ਾਖਾ ਜ਼ਿਆਦਾ ਫੈਲਦੀਆਂ ਨੇ ਤੇ ਬੂਟਾ ਡਿੱਗੇਗਾ ਨਹੀਂ। ਜਿਹੜੀ ਨਵੀਂ ਕਿਸਮ ਮੈਂ ਦੱਸ ਰਿਹਾ PKM1 ਜਾਂ PKM2 ਇਹਦੀ ਡਾਕਟਰ ਸਾਹਿਬ ਇੰਨੀ ਫਾਸਟ ਗਰੋਥ ਆ, ਇਹਨੂੰ ਲਿਫਾਫੇ ਦੇ ਵਿੱਚ ਵੀ ਕੱਟਣਾ ਪੈਂਦਾ। ਮੰਨ ਲਓ 1 ਫੁੱਟ ਲਿਫਾਫੇ ਚ ਹੋ ਗਿਆ ਨਾ ਜਦੋਂ 1.5 ਫੁੱਟ ਦਾ, ਤੇ ਉਹ ਬੂਟੇ ਉੱਥੇ ਟੇਢੇ ਹੋਣ ਲੱਗ ਪੈਂਦੇ ਆ ਤੇ ਉਹਦਾ ਤੁਸੀਂ ਸਾਈਜ਼ ਦੇਖ ਕੇ ਕੋਈ ਅੱਖ ਤੇ ਲਾਗੋਂ ਕੋਈ ਮੇਰਾ ਖਿਆਲ ਆ ਵੀ ਭਾਵੇਂ ਅੱਧ ਚੋ ਹੀ ਉਹ ਕੱਟ ਦਿੱਤਾ ਜਾਵੇ, ਫਿਰ ਉਹ ਇੰਨਾ ਹੈਲਦੀ ਬਣਦਾ। ਜਿਹੜਾ ਨਵੀਂ ਕਿਸਮ ਵਾਲਾ ਤਾਂ 1 ਫੁੱਟ ਤੋਂ ਪਹਿਲਾਂ ਹੀ ਕੱਟ ਦੇਣਾ ਚਾਹੀਦਾ ਨਾ, ਵਿੱਚੋਂ ਬਲੇਡ ਨਾਲ ਕੱਟੋ ਉਹਨੂੰ, ਤੇ ਬੜੀ ਫਿਰ ਉਹਦਾ ਸਟੈਮ ਪੂਰਾ ਹਾਰਡ ਹੋ ਜਾਏਗਾ। ਤੇ ਜਦੋਂ ਉਹ ਵੀ ਫਿਰ 6 ਫੁੱਟ ਤੱਕ ਗਿਆ ਫਿਰ 4 ਫੁੱਟ ਤੋਂ ਕੱਟ ਦਿਓ, ਉਦੋਂ ਬਾਅਦ ਫਿਰ 10 ਫੁੱਟ ਤੱਕ ਜਦੋਂ ਜਾਂਦਾ ਵੀ ਉਹਨੂੰ ਤੁਸੀਂ ਉਹਦੀਆਂ ਜੇ ਬਾਹਰ ਦੀਆਂ ਸ਼ਾਖਾਂ ਦੇ ਮੁਤਾਬਕ ਜਾਂ ਮੁੱਢ ਕਿੰਨਾ ਸਖ਼ਤ ਆ ਉਹਦੇ ਮੁਤਾਬਕ ਆਪ ਫੈਸਲਾ ਲੈ ਲੈਣਾ ਵੀ ਉਹਨੂੰ 5 ਫੁੱਟ ਤੋਂ ਕੱਟਣਾ ਜਾਂ 6 ਫੁੱਟ ਤੋਂ ਕੱਟਣਾ। ਜਿਨ੍ਹਾਂ ਦੇ ਆਪਾਂ ਪੱਤੇ ਲੈਣੇ ਆ ਉਹ ਤਾਂ ਸ਼ਰਬ ਟਾਈਪ ਰਹਿਣ ਦਿਓ, ਜਾਂ ਪਸ਼ੂਆਂ ਵਾਸਤੇ ਜਿਨ੍ਹਾਂ ਲੋਕਾਂ ਨੇ ਬੀਜਣੇ ਉਹ ਅਜੇ ਬਾਅਦ ਦਾ ਮਸਲਾ ਆ, ਤੇ ਉਹ ਤਾਂ 1 ਫੁੱਟ ਤੋਂ ਕੱਟਣੇ ਹੁੰਦੇ ਜਿਹੜੇ ਪਸ਼ੂਆਂ ਵਾਸਤੇ ਚਾਰੇ ਦੇ ਤੌਰ ਤੇ ਆ। ਤੇ ਜੇ ਆਪਾਂ 20 ਬਣਾਉਣਾ, ਜਿਸ ਤਰ੍ਹਾਂ ਹੁਣ ਮੈਂ ਆਪਣੇ ਖੇਤ ਦੇ ਵਿੱਚ ਕੁਛ ਬੂਟੇ ਮੇਰੇ 20-20 ਫੁੱਟ ਵੀ ਉੱਚੇ ਹੋ ਗਏ ਆ, ਪਹਿਲਾਂ ਮੈਂ ਉਹਨਾਂ ਨੂੰ ਕੱਟਦਾ ਰਿਹਾ ਪਰ ਹੁਣ ਨੀ ਉਹਨਾਂ ਨੂੰ ਕੱਟਣਾ। ਤੁਸੀਂ ਸਰਕਾਰੀ ਫਾਰਮਾਂ ਤੇ ਕੁਝ ਜਿਹੜੇ ਮਦਰ ਪਲਾਂਟ ਆ ਉਹਨਾਂ ਨੂੰ ਰੱਖੋ, ਭਾਵੇਂ ਉਹ ਵੱਡੇ ਦਰਖਤ ਬਣ ਜਾਣ ਪਰ ਉਹ ਵੱਡੇ ਦਰਖਤ ਬਣਾਉਣੇ ਪਹਿਲਾਂ ਸਟੇਜਾਂ ਤੇ ਕੱਟ ਕੱਟ ਕੇ ਨੇ ਬਸ। ਹਾਂਜੀ, ਤੇ ਇਹਦੇ ਚ ਮੈਂ ਨਾ ਵੀ ਜਿਹੜਾ ਜਿਸ ਤਰ੍ਹਾਂ ਆਪਾਂ PKM ਦੀ ਉੱਥੋਂ ਗੱਲ ਕਰਦੇ ਆ ਵੀ ਆਪਾਂ ਸਾਊਥ ਚੋਂ ਲਿਆਉਣਾ, ਤੇ ਆਪਾਂ ਇਹਦੇ ਸਾਹਮਣੇ ਇਹਦਾ 2 ਸਾਲ ਬਾਅਦ ਬੀਜ ਇਹਦਾ ਵਧੀਆ ਤਿਆਰ ਹੋ ਸਕਦਾ, ਇੱਥੇ ਹੀ ਤਿਆਰ ਹੋ ਸਕਦਾ ਆਪਣੇ ਕੋਲ? ਹੋ ਡਾਕਟਰ ਸਾਹਿਬ ਹੋ ਸਕਦਾ, ਪਰ ਹੁਣ ਜਿਸ ਤਰ੍ਹਾਂ ਮੈਂ ਪਟਿਆਲੇ ਦੀ ਸਿਫਤ ਕੀਤੀ ਅੱਗੇ, ਤੇ ਪਟਿਆਲੇ ਮੈਂ ਵੀ ਕਾਫੀ ਉੱਥੇ ਲਾਏ 6-7 ਮਹੀਨੇ ਅਖੀਰ ਤੇ ਰਿਟਾਇਰ ਉੱਥੋਂ ਹੋਇਆ, ਪਰ ਮੈਨੂੰ ਵੀ ਹੁਣ ਪਤਾ ਲੱਗਾ ਬਾਅਦ ਦੇ ਵਿੱਚ ਮੈਂ ਜਦੋਂ ਗਿਆ ਉੱਥੇ ਲੱਭਾ ਹੈ ਵਰਕਸ਼ਾਪ ਦੇ ਨਾਲ ਨਵੀਂ ਕਿਸਮ ਦਾ ਬੂਟਾ ਵੱਡਾ ਦਰਖਤ ਆ, ਪਰ ਉਹ ਪਟਿਆਲੇ ਵਾਲਿਆਂ ਨੂੰ ਅਜੇ ਵੀ ਨੀ ਗਾ ਪਤਾ ਉਹਦਾ। ਏਦਾਂ ਹੀ ਸਰਹੰਦ ਮੈਂ ਲਾ ਕੇ ਆਇਆ, ਅਜੇ ਵੀ ਬੂਟਾ ਉੱਥੇ ਇੱਕ ਆਇਆ, ਇੱਕ ਮਰ ਗਿਆ ਸੀ, ਤੇ ਪਟਿਆਲੇ ਸਰਹੰਦ ਵਾਲਿਆਂ ਨੂੰ ਨਹੀਂ ਪਤਾ ਅਜੇ ਤੱਕ, ਹੁਣ ਪਿਛਲੇ ਸਾਲ ਉਹਨਾਂ ਨੂੰ ਪਤਾ ਲੱਗਾ ਵੀ ਇਹ ਨਵੀਂ ਕਿਸਮ ਦਾ ਬੂਟਾ ਕੋਈ ਖਾਸ ਆ। ਤੇ ਉਹ ਡਾਕਟਰ ਸਾਹਿਬ ਬੀ ਵਾਸਤੇ ਤਾਂ ਫਿਰ ਆਪਾਂ ਨੂੰ ਮਦਰ ਪਲਾਂਟ ਵੱਧ ਤੋਂ ਵੱਧ ਲੱਗਣ ਨਾ, ਘੱਟੋ ਘੱਟ ਹਰ ਨਰਸਰੀ ਚ 5-5-6-6 ਬੂਟੇ ਵੱਡੇ ਲੱਗਣ ਲੱਗ ਜਾਣਗੇ ਬਾਗਾਂ ਦੇ ਦੌਰਾਨ। ਹਾਂਜੀ ਹਾਂਜੀ ਹਾਂ, ਹਾਂਜੀ ਡਾਕਟਰ ਜਸਵਿੰਦਰ ਸਿੰਘ ਜੀ ਬੋਲੋ ਜੀ ਤੁਸੀਂ, ਉਸ ਤੋਂ ਬਾਅਦ ਅਰਵਿੰਦਰ ਸਿੰਘ। ਜਸਵਿੰਦਰ ਸਿੰਘ ਜੀ ਹਾਂਜੀ ਕਰੋ ਜੀ ਗੱਲ, ਉਹ ਆਪਦੇ ਆਪ ਹੀ ਰਵਿੰਦਰ ਸਿੰਘ ਜੀ ਤੁਸੀਂ ਕਰੋ ਉਹਨਾਂ ਚਿਰ ਗੱਲ। ਸਤਿ ਸ੍ਰੀ ਅਕਾਲ ਜੀ। ਹਾਂਜੀ ਸਤਿ ਸ੍ਰੀ ਅਕਾਲ ਜੀ, ਸਿਮਰ ਮਤਲਬ ਇਹਦੀ ਚਟਨੀ ਬਣਾ ਰਹੇ ਆ ਜਦੋਂ ਦਾ ਸੁਣਿਆ ਇਸ ਵੰਜਣੇ ਬਾਰੇ, ਤੇ ਉਹਦੇ ਕੜੀ ਪੱਤਾ ਪਾ ਦੇਈਦਾ, ਪੁਦੀਨਾ ਪਾ ਦੇਈਦਾ, ਤੇ ਬਹੁਤ ਵਧੀਆ ਹੁੰਦੀ ਆ। ਆਕਸੀਜਨ ਦੀ ਫੀਲਿੰਗ ਵੀ ਕੰਮ ਕਰਦੀ ਹੋਊਗੀ ਜਿਹੜੇ ਦਰਖਤਾਂ ਦੇ ਬਾਰੇ ਆਪਾਂ ਕੌਣ ਦੱਸਦੇ ਆ ਕਿ ਮਤਲਬ ਖਾਣ ਨਾਲ ਹੀ ਕਰਦੀ ਆ? ਨਹੀਂ ਉਹ ਤੇ ਭਾਜੀ ਹਰ ਬੂਟਾ ਜਿਹੜਾ ਉਹਨੇ ਆਕਸੀਜਨ ਤਾਂ ਛੱਡਣੀ ਛੱਡਣੀ ਆ, ਪਰ ਇਸ ਬੂਟੇ ਦੀ ਆਪਾਂ ਆਕਸੀਜਨ ਵਾਲਾ ਪਾਸਾ ਤਾਂ ਨੀ ਕਰ ਰਹੇ ਵੀ ਇਹ ਤਾਂ ਇੱਕ ਮੈਡੀਸੀਨਲ ਤੇ ਨਿਊਟ੍ਰੀਸ਼ਨਲ ਪਲਾਂਟ ਆ। ਠੀਕ ਹੈ ਠੀਕ ਹੈ, ਹਾਂ ਹਾਂ ਉਹ ਦੂਜਾ ਪੱਖ ਤਾਂ ਹੈਗਾ ਹੀ ਹੈਗਾ, ਇਹਦੀ ਤੁਸੀਂ ਮਰਿੰਗਾ ਟੀ ਵੀ ਬਣਾਓ, ਚਾਹ ਵੀ ਪੀਓ ਬਣਾ ਕੇ। ਅੱਛਾ, ਹਾਂ ਹਾਂ ਕਾਲੀ ਚਾਹ ਦਾ ਖਾੜਾ ਛੱਡੀਏ ਤੇ ਹਰਬਲ ਟੀ ਤੇ ਮਰਿੰਗਾ ਟੀ, ਮਰਿੰਗਾ ਕੈਪਸੂਲ, ਮਰਿੰਗਾ ਟੈਬਲੇਟ ਵੀ ਆ ਗਈਆਂ, ਪਰ ਇਹ ਖੋਜ ਹੋ ਰਹੀ ਹੈ ਵੀ ਜਿਹੜੇ ਤਾਜ਼ੇ ਪੱਤੇ ਆਪਾਂ ਸੁਕਾ ਕੇ ਖਾ ਰਹੇ ਹਾਂ ਰੋਟੀ ਦੇ ਵਿੱਚ, ਪੇੜੇ ਚ ਲਾ ਕੇ ਤੁਸੀਂ ਮਿੱਸੀ ਰੋਟੀ ਜਾਂ ਦਹੀਂ ਚ ਪਾ ਕੇ ਪਾਊਡਰ ਦਾ ਖਾ ਲਓ ਤੇ ਉਹ ਸਭ ਤੋਂ ਵਧੀਆ। ਕੈਪਸੂਲ ਗੋਲੀਆਂ ਜਿਹੜੇ ਅਮੀਰ ਲੋਕ ਉਹ ਖਾਣ, ਆਪਣੇ ਵਰਗੇ ਜਿਹੜੇ ਆ ਆਪਾਂ ਇਹਨੂੰ ਸਿੱਧਾ ਖਾਣਾ। ਠੀਕ ਹੈ ਠੀਕ ਹੈ, ਤੇ ਜਿਹੜੇ ਪੱਤੇ ਚਾਹ ਚ ਪਾਉਣੇ ਤਾਜ਼ੇ ਹੀ ਪਾਉਣੇ? ਉਹ ਮੇਰੇ ਖਿਆਲ ਸੁੱਕੇ ਜਿਹੜੇ ਉਹ ਜ਼ਿਆਦਾ ਵਧੀਆ ਰਹਿੰਦੇ ਮੈਨੂੰ ਲੱਗਦਾ, ਜਿਵੇਂ ਸੁੱਕੇ ਪੱਤੇ ਠੀਕ ਨੇ ਜੀ ਚਾਹ ਵਾਸਤੇ ਆਪ ਹੀ ਪੀਣਾ ਹੈ। ਹਾਂ ਹਾਂ ਉਹ ਸੁੱਕੇ ਜਿਵੇਂ ਤੁਲਸੀ ਦੇ ਵੀ ਸੁੱਕੇ ਜ਼ਿਆਦਾ ਵਧੀਆ, ਜਸਵਿੰਦਰ ਸਿੰਘ ਜੀ ਤੁਸੀਂ ਕੋਈ ਗੱਲ ਕਰਨੀ ਸੀ ਸਿੱਧੀ ਗੱਲ ਕਰੋ ਜਸਵਿੰਦਰ ਸਿੰਘ ਜੀ, ਡਾਕਟਰ ਜਸਵਿੰਦਰ ਸਿੰਘ ਤੁਸੀਂ ਗੱਲ ਕਰ ਸਕਦੇ ਹੋ ਡਾਕਟਰ ਫਿਰ ਉਹ ਜਿਹੜਾ ਨਾ ਚਲੋ ਆਪਾਂ
ਕੁਲਦੀਪ ਜੀ ਅੱਜ ਦਾ ਸੈਸ਼ਨ ਇੱਥੇ ਖਤਮ ਕਰਨ ਦਾ ਯਤਨ ਕਰਦੇ ਹਾਂ। ਜੇ ਦੱਸੇ ਨਾ ਆਵਾਜ਼ ਸੁਣ ਰਹੇ ਨੇ, ਜੇ ਉਹ ਆਵਾਜ਼ ਸੁਣ ਰਹੇ ਨੇ ਤੇ ਆਪਣੀ ਗੱਲ ਰੱਖ ਸਕਦੇ ਆ। ਸੁਰਿੰਦਰ ਸਿੰਘ ਜੀ ਰੱਖੋ ਗੱਲ, ਚਲੋ ਉਹਨਾਂ ਨੂੰ ਤਕਨੀਕੀ ਕਾਰਨ ਲੱਗਦਾ ਆ, ਕੋਈ ਨੀ। ਡਾਕਟਰ ਜਸਵਿੰਦਰ ਸਿੰਘ ਜੀ, ਹਾਂ ਡਾਕਟਰ ਜਸਵਿੰਦਰ ਸਿੰਘ ਜੀ, ਆਪ ਜੀ ਜੇ ਸੰਪਰਕ ਕਰ ਸਕਦੇ ਹੋ ਤੇ ਠੀਕ ਆ, ਤੁਹਾਡਾ ਸੰਪਰਕ ਨਹੀਂ ਬਣ ਰਿਹਾ ਤੇ ਤੁਸੀਂ ਕੁਲਦੀਪ ਸਿੰਘ ਤੋਂ ਕਿਹਾ ਸਵਾਲ ਰੱਖ ਲਿਓ, ਜਾਂ ਡਾਕਟਰ ਸਾਹਿਬ ਨਾਲ ਵੀ ਸਿੱਧੀ ਗੱਲਬਾਤ ਕਰ ਸਕਦੇ ਹੋ। ਤੇ ਇਹ ਜਿਹੜਾ ਅੱਜ ਦਾ ਸਾਡਾ ਸੈਸ਼ਨ ਸੀਗਾ, ਬਹੁਤ ਵਧੀਆ ਹੋ ਨਿਬੜਿਆ, ਜਿਹਦੇ ਚ ਅਸੀਂ ਜਾਣਕਾਰੀ ਪ੍ਰਾਪਤ ਕੀਤੀ ਆ ਜਿਹੜੀ ਬੂਟੀਆਂ, ਜਿਹੜੀਆਂ ਦਵਾ ਬੂਟੀਆਂ ਬਾਰੇ। ਤੇ ਆਸ ਕਰਦੇ ਹਾਂ ਵੀ ਆਪਾਂ ਇਸ ਨੂੰ ਮਹਾਂ ਲਾਹਾਂਗੇ, ਔਰ ਬੜੇ ਅਜੇ ਚੰਗੇ ਸਾਡੇ ਭਾਣ ਨੇ ਵੀ ਸ਼ੰਕਰ ਸਿੰਘ ਵਰਗੇ ਵੀਰ ਜਿਹੜੇ ਬੜਾ ਉਦਮ ਕਰ ਰਹੇ ਨੇ, ਔਰ ਬੜਾ ਉਹਨਾਂ ਦੀ ਚੰਗੀ ਸੋਚ ਆ। ਐਸੇ ਵੀਰਾਂ ਦੀ ਸਾਨੂੰ ਇਸ ਕਾਫਲੇ ਵਿੱਚ ਲੋੜ ਆ। ਤੇ ਆਪਾਂ ਚਾਹਾਂਗੇ ਵੀ ਇਹ ਸਾਰੇ ਜਿਹੜੇ ਮੋਤੀ ਨੇ, ਸਾਰੇ ਜੋ ਗਿਆਨ ਦੇ ਮੋਤੀ ਨੇ, ਆਪਾਂ ਇਹਨਾਂ ਸਾਰੇ ਇਕੱਠੇ ਕਰਨਾ ਵਾ। ਔਰ ਦਰਬਾਰੇ ਖਾਲਸਾ ਬਹੁਤ ਵੱਡਾ ਰੋਲ ਪਲੇ ਕਰ ਰਿਹਾ, ਤੇ ਡਾਕਟਰ ਹਰਦਿਆਲ ਸਿੰਘ ਜੀ ਨੂੰ ਵੀ ਬੇਨਤੀ ਕਰਾਂਗੇ ਕਿ ਆਪਾਂ ਇਸੇ ਤਰ੍ਹਾਂ ਹਫ਼ਤੇ ਦਾ ਇੱਕ ਦਿਨ ਆਪਦੀ ਦਿਓ, ਤੇ ਆਪਾਂ ਲਗਾਤਾਰ ਆਪਦੀ ਦਾ ਜਿਹੜਾ ਇਹ ਗਿਆਨ ਆ ਉਹ ਸਾਰੇ ਸਮਾਜ ਤੱਕ, ਸਾਰੇ ਸੰਸਾਰ ਤੱਕ ਜਾ ਸਕੀਏ। ਹਰਦਿਆਲ ਸਿੰਘ ਜੀ ਦਾ ਦਿਨ ਸਨਿਚਰਵਾਰ ਪੱਕਾ ਕਰ ਦਿਓ ਜੀ, ਸਨਿਚਰਵਾਰ ਪੱਕਾ ਜੀ। ਚਲੋ ਚਲੋ ਤੁਸੀਂ ਸਨਿਚਰਵਾਰ ਹੀ ਪੱਕਾ ਕਰ ਦਿਓ ਜੀ। ਚਰਚਾ ਕਰ ਲਵਾਂਗਾ ਇਹਨਾਂ ਤੋਂ, ਆਪਾਂ ਸਮਾਂ ਸਥਾਈ ਰੂਪ ਚ ਲੈ ਲੈਣਾ। ਤੇ ਆਪਣੇ ਡਾਕਟਰ ਰਮਨਦੀਪ ਜੀ ਬੁੱਧਵਾਰ ਆ, ਰਮਨਦੀਪ ਜੀ ਬੁੱਧਵਾਰ ਆ। ਸੋ ਆਪਾਂ ਸਾਰਿਆਂ ਦੇ ਬਹੁਤ ਧੰਨਵਾਦੀ ਆ, ਸਾਰੇ ਜਿਹੜੇ ਸਾਡੇ ਸੱਜਣ ਨੇ ਬੜਾ ਵਧੀਆ ਸਾਥ ਦੇ ਰਹੇ ਹੋ ਸਭ, ਔਰ ਸਮਾਂ ਦੇ ਰਹੇ ਹੋ। ਤੇ ਆਪਾਂ ਇਹ ਸਾਰੀਆਂ ਮੁਹਿੰਮਾਂ ਜਿਹੜੀਆਂ ਨੇ ਸਾਰੀ ਇਕੱਠੀਆਂ ਕਰਾਉਣੀਆਂ ਨੇ,